ਦਿਲ ਸਾਡਾ ਵੀ ਕਰਦਾ ਵੀ ਸ਼ੈੱਡ ਵੱਡਾ ਸੀ 100 ਗਾਂ ਦਾ, ਵੀ ਇੱਥੇ ਖਾਲੀ ਖਾਲੀ ਲੱਗਦਾ। ਲੋਕ ਵੀ ਕਈ ਟੀਚਰਾਂ ਕਰਦੇ ਹੁੰਦੇ, ਪਤਾ ਨਹੀਂ ਖਰੇ, ਪਰ ਆਪਣੀ ਸੋਚ ਇਹ ਸੀ ਵੀ ਜਿਹੜੀਆਂ ਗਾਵਾਂ ਤੋਂ ਆਪਾਂ ਬਰੀਡਿੰਗ ਕਰਨੀ ਆ ਕਿ ਉਹਨਾਂ ਤੋਂ ਹੀ ਬਰੀਡ ਵਧਾਈ ਜਾਵੇ। ਉਹਨਾਂ ਤੋਂ ਹੀ 40 ਹੋਈਆਂ, ਉਹਨਾਂ ਤੋਂ 100 ਹੋਇਆ, ਉਹਨਾਂ ਤੋਂ ਹੀ 150 ਹੋ ਗਿਆ। ਐਤਕੀ ਲਗਭਗ ਆਪਾਂ 200 ਤੱਕ ਵੀ ਐਨੀਮਲ ਕ੍ਰਾਸ ਹੋ ਜਾਣਾ, ਹਾਲੇ ਕਾਬਿੰਗ ਬਾਕੀ ਹੈ ਨਾ। ਤੇ ਪਰ ਮੈਂ ਇੱਕੋ ਗੱਲ ਕਹੂੰਗਾ, ਦੇਖੋ ਜੀ ਹਰੇਕ ਕੋਈ ਮੁਨਾਫੇ ਨੂੰ ਪੈਂਦਾ ਨਾ, ਤੇ ਸਾਨੂੰ ਵੀ ਦੇਖ ਕੇ ਬਹੁਤ ਬੰਦਿਆਂ ਨੇ ਸ਼ੁਰੂ ਕਰਨਾ। ਤੇ ਇਹਦੇ ਵਿੱਚ ਮੰਨ ਲਓ ਵੀ ਫਾਇਦਾ ਤਾਂ ਹੈਗਾ ਹੀ ਹੈਗਾ ਨਾ, ਤੇ ਇਹਦੇ ਵਿੱਚ ਨੁਕਸਾਨ ਵੀ। ਹਰੇਕ ਸਾਲ 10 ਗਾਵਾਂ ਦਾ ਨੁਕਸਾਨ ਵੈਸੇ ਹੀ ਆਪਣਾ ਕੋਈ ਵੀ ਜਿਹੜਾ ਵੱਡਾ ਫਾਰਮਰ ਆ, ਜਿਹੜਾ 100-150 ਐਨੀਮਲ ਆ, 10 ਗਾਵਾਂ ਦੇਖੋ ਜੇ ਇੱਥੇ ਜੰਮਣਗੀਆਂ ਗਾਵਾਂ 'ਚ ਨਾ, ਜੇ ਹੁਣ 30-35-40 ਬੱਚੇ ਹਰੇਕ ਸਾਲ ਪੈਦਾ ਹੋ ਰਿਹਾ ਤਾਂ 10 ਗਾਵਾਂ ਮਰ ਵੀ ਜਾਂਦੀਆਂ।